निशात चूनिया फ्लड लाइट टूर्नामेंट हो रहा है। पिज्जा देना। ओ छोटा छोटा खेलो यार। ओवर हो गया ओवर। हकदार करो यार। साकिब है गेंदा गवा के हकदार कर दो। दऊ तो 12 बाला रहंदी स्कोर बढ़ाओ यार। यार मनीर तेनू कहा सी यार तू देख ले यार। बंदे इत्थे 8 नंबर मैच बड़ा इंपॉर्टेंट सी यार मैं क्या चलो चीज यार जरा बेहतर करूंगा शावा ओवर खेलने वाला आ ध्यान ना मैं मनीर ने ਤੁਸੀਂ ਕੀ ਕਿਹਾ ਸੀ ਇਹ ਕਿੱਥੇ ਉਂਗਲੀਆਂ ਬਣਾਈ ਜਾ ਰਹੇ ਆ ਜੀ और देख दो उसके हाथ नंबर नहीं है देख उसी में उधर ना जो की डरे हुए हैं देख कैसे डरे जीरो स्कोर है कोई नहीं शावा था केला आ वाला शॉट है यार। दाऊद रे शावा यार कैसा मार रहा है मैच में कौन सी कल डील है भाई हां ओ गुड यार शावा। ओम पता नहीं यार ओम मुंडे ना मिलना शावा दाऊद बहुत स्कोर है ठीक है उन्हीं होना ਉਹਨਾਂ ਕਹਿੰਦੇ ਨਾਲ ਨੀਲੀ ਸ਼ਰਟ ਆਲੇ ਨਾਲ ਇਹ ਹਾਫ ਨਾ ਹੋਏਗਾ की ਮਾਈਓ ਕਿਹਦੇ ਨਾਲ ਆ ਹਾਫ ਨਾ ਮਾਈਓ ਨਾਲ नहीं स्कोर हो गया हम नहीं हारते ਮਾਈਓ ਦਾ ਕਾਸਮ ਨਾਲ ਆ 8 स्कोर आउट ना होण बाकी ठीक आ। ਉਹਨਾਂ ਨੇ ਹੁਣ ਨਹੀਂ ਬਣਨ ਦੇਣਾ 7 में 8 ਹਿੱਲਣ ਨਹੀਂ ਦੇ ਬਟ ਨਾ ਲਿਖਦਾ ਸੀ ਸਾਡੂ ਕਹਿੰਦਾ ਨਾਮ ਵਾਲਾ ਕੋਈ ਸੀ ਉਹ ਪੁੱਛ ਲਾ काम कर जाओ। ਹਾਂ ਮਾਰ ਦਾਂਗੇ ਵੱਲਾ ਬੰਦਾ ਦਾ ਡਰ ਹੁੰਦਾ ਭਾਈ ਮੋਬਾਈਲ ਕਿਹਦਾ ਵਾ ਆ ਬੁੱਧੀ ਦਾ ਹੋਊਗਾ ਕਿਹਦਾ ਵਾ ਨਹੀਂ ਨਹੀਂ ਅਜੇ 7 ਪ੍ਰਾਈਮ ਤੇ ਨਹੀਂਗਾ ਇਹਨੂੰ ਲਾਈਵ ਹਾ यार वो नहीं है ਸੀਮ ਉਹਦੇ ਬੱਚਾ ਨੇ ਉਹ ਹੱਥ ਮਾਰ ਦੇ ਭਾਈ ਕੀ ਉਹ ਨਹੀਂ ਹੈ ਭਾਈ ਭਾਈ ਫੇਮ ਸਾੜ ਗਿਆ ਮੇਰੇ ਕੱਲ ਹਾਰ ਨਹੀਂ ਸੀਗਾ ਦੁਬਾਰਾ एंट्री करवाई गई। ਕਿੱਧਰ ਆ ਅੱਛਾ ਆ ਜਾਓ ਗਿਆ ਭਾਈ ਲਾਈਵ का ਤਾਂ ਦਿਖਾਉਣਾ ਲਾਈਵ का ਤਾਂ ਦਿਖਾਉਣਾ ओ सॉफ्टवेयर एक डाउनलोड करना पैंदा। ओ यार मैं क्या इतनी सही है थल्ले मेरे को ਪੂਰੀ ਆਣੀ ਚਾਹੀਦੀ ਹੈ ਇੱਧਰ ਵੀ ਕਰਨਾ ਸਾਡਾ ਹੁਣ ਪਹਿਲੇ ਕਰਕੇ ਬੰਦੇ ਦਾ ਫੋਨ ਲੈ ਕੇ ਆ ਨਹੀਂ ਨਹੀਂ ਵੈਸੇ ਪੂਰੀ ਦਿਖਾਈ ਹੋਈ ਉਹ ਵਿੱਚ ਕਈ ਜੁਗੀ ਲਿਆਓ ਜੀ ਬਾਲ ਹੋਣ ਲੱਗੇ ਉਦੋਂ ਬੈਟਸਮੈਨ ਤੇ ਮਾਰ ਦਿਆ ਕਰੇ ਉਹ ਫੋਨ ਕਰਕੇ ਬਹੁਤ ਹਾਂ ਸੀਮ ਦਾਲ ਦਾਲ ਦਿਖਾਈ ਆ ਕਰ ਜਦੋਂ ਬਾਲ ਹੋਣ ਲੱਗਦੀ ਉਹ ਬੈਟਸਮੈਨ ਦਿਖਾ ਦਿੰਦਾ ਮੋਬਾਈਲ ਕਿਹਦਾ ਵਾ J7 ਲਾਈਨ ਤੇ ਨਹੀਂ यार बहुत डोगर ने बॉलिंग कराई अच्छा बस मोबाइल केदा वा अल्लाह मेदल सीमा भाई ने 2 रन आउट किए हाँ हाँ दोनों आउट सी। अल्लाह वीडियो
माल देख के ਬੋਲਰ ਤੇ ਥੋੜਾ ਜਿਹਾ ਮੋਬਾਈਲ ਨਾ ਸੁੱਟ ਸਾਹਿਬ ਤੁਹਾਡਾ ਲੈਪਟਾਪ ਕਿੱਥੇ ਆ ਦੇ ਭਾਈ ਚਾਬੀ ਦੇ ਡਰੋਇਰ ਨਵੇਂ ਲਿਆਂਦੇ ਜਦੋਂ ਇਹਦਾ ਡਰੋਇਰ ਯਾਰ ਮੈਂ ਤੇ ਕੋਡ ਲੈ ਲਾ ਕੋਈ ਅਗਲੇ ਮੰਗਲ ਜਾਣਾ ਆਈ ਸਹੀ ਤੁਸੀਂ ਹੈਗੇ ਯਾਰ ਅੱਜ ਅਸੀਂ ਵੀ ਤੁਹਾਨੂੰ ਦੱਸਿਆ ਅੱਧੇ ਘੰਟੇ ਦਾ ਸੀ ਵਾਪਸ ਆਏ ਅਜੇ ਅਸੀਂ ਚੀਜ਼ ਹੀ ਉੱਥੇ ਕੈਸੀ ਦੇਖ ਕੇ ਛੱਡ ਹੀ ਗਏ ਸ਼ਹਜ਼ਾਦਾ ਯਾਰ ਵੈਰੀ ਗੁੱਡ ਦਊ ਗੁੱਡ ਗੁੱਡ ਯਾਰ ਦਊ ਵੈਰੀ ਗੁੱਡ ਯਾਰ ਸ਼ਾਬਾਸ਼ ਆ ਸਾਡੇ ਦੇ ਦੋਨੇ ਥੱਪੜ ਮਾਰ ਬਾਂਦਰ ਦੇ ਆਰਾਮ ਇਦਾਂ ਯਾਰ ਕੋਈ ਤੇ ਖੇਲਿਆ ਨਹੀਂ ਗਿਆ ਚੱਲੇਗਾ ਇੱਥੇ ਆ ਨਾ ਉਹਨੇ ਬੋਲਾਂ ਦੀ ਸਹੀ ਇੱਧਰ। ਸ਼ਾਬਾਸ਼ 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 ਨਹੀਂ ਖਾ ਅੱਖਰ ਇਹ ਮੇਰੀ ਬਣਾਈ ਦੱਸੀ ਆ ਰਿਹਾ ਪੂਰਾ ਹਾਂ ਇਹਦਾ ਪੂਰਾ ਆਇਆ ਕਿ ਨਹੀਂ ਫੇਰ ਵੇਖ ਨਹੀਂ ਆਇਆ ਕੋਈ ਆਤੇ ਜੀ ਕਰ ਬਾਹਰ ਆ ਸਕੇ
ਭਾਈ ਫੇਰ ਤੈਨੂੰ ਖਿਲਾਇਆ ਵੇ ਆ ਦੇਖੀਏ ਛੇਤੀ ਤੈਨੂੰ ਪਤਾ ਇਹਨੇ ਦਾਮਨੀ ਨੂੰ ਪਿਆ ਸੀ ਗਿਆ ਵਾਹ ਇਹੀ ਨਟ ਲਾਉਣ ਆਇਆ ਸੀ ਤੇਰੇ ਛਿੱਟੇ ਦਾ ਹਾਂ ਉਦੋਂ ਵੀ ਇਹਨੇ ਤਿੰਨ ਕਲਾਈ ਸੀ ਪਰਸੋਂ ਲਾ ਕੇ ਅੱਜ ਫੇਰ ਤਿੰਨ ਕਰਵਾਇਆ ਹੈ